मॉर्निंग, माय नेम इज अमरजोत सिंह, मेरे नाल जुड़े हुए हैं हरविंदर। एक सर एक इंक्वायरी पाई है, सवाल पूछ। वेरी मच फॉर जॉइनिंग इन की सिचुएशन। सत श्रीकाल सारे जो मेरे दर्शक देख रहे हैं सबन सत्या। सर एक बहुत एक इंटरेस्टिंग जी इनकुआरी अजकल जी चल रही है, इट इज द टॉक ऑफ द टाउन राइट नाउ, कि बाई चांस जिस स्पाउस वीजे के जी वाइफ है वह कैनेडा अवेलेबल होवे एंड जेडे स्पाउस ने वो इतों जो अपनी फाइलिंग एप्लीकेशन स्पाउस वीजे की फाइल करते हैं और उस तो उस एप्लीकेशन तो बाद उन्होंने वीजा जोड़ा है रिफ्यूज हो जाता है और उन्होंने 5 ईयर का जो बैन दे दिता जाता है तो उस केस के वाइफ का की फ्यूचर होएगा। सर यह जरा बड़ा इंट्रस्टिंग सवाल अजकल जरा मैं दो चार इनक्वायरीज आई ने जिड़ी कि मैं थोड़ा डिस्कस करना चाहता ये बारे सर थोड़ा जहा गौर करो। संकेत में इस तरह है, देखो कि अगर वाइफ ऑलरेडी बैठी है स्टडी वीजा या वर्क वीजा से बैठी है, फॉर सम रीजन अगर हस्बैंड जिस तरह स्पाउस वीजा अप्लाई करता है इंडिया तो अगर वो बैन हो गया सो दैट मीनस 5 ईयर्स उधर भी तालाबंदी हो जाएगी तो वाइफ भी 5 साल लिए PR नहीं अप्लाई कर सकी। ये समझना बहुत जरूरी है। कई लोगों ने मैंने इतने पूछा भी है कि चलो हस्बैंड तो हो गया मेरा तो नंबर आ गया क्योंकि मैं वर्क परमिट पर आ गई है तो मेरा टाइम आ गया क्योंकि आई कैन अप्लाई इन टू कैनेडियन एक्सपीरियंस क्लास या TR to PR तो मैं तो चलो PR बन जावांगी। कई कंसल्टेंट ने भी उन्होंने दसाया है कि भाई वाइफ ने क्या कि भाई यू कैन बिकम द PR वो बाद फिर देख लेना, इस वक्त तुम नॉन अकंपनी शो कर दो अपने आप तुम PR ले लो वो बाद अपना फिर फ्यूचर से स्पॉन्सर कर देना उन्होंने इस तरह। पर मैं ये मैं सहमत नहीं है इस एडवाइस न। आओ देखते हैं, शायद तुम्हें मैं स्क्रीन पर दिखा दें जरा सेक्शन ऑफ लॉ है वो दिखा दें तो उतों गाइडेंस कुछ मिल सकेगी। देख श्योर सर स्क्रीन पर कुछ नज़र आ रहा है कुछ, कैन यू सी द स्क्रीन ऑन द आई कैन सी जस्टिस लॉज वेबसाइट ऑफ कैनेडा मैनू नज़र आ रही है जी ये जो Part 3 है इमीग्रेशन टू कैनेडा कॉन्टीन्यूड Part 3 है अच्छा यू नज़र Part 3 अच्छा चलो Part सॉरी इट इज इनएडमिसिबिलिटी कॉन्टीन्यूड या वेल यू कैन सी इट सेज Part 3 ऑन द टॉप। यस आई कैन सी सर यस Part 3 पहला Part 3 देख लेते हैं बना। ओके सो दिस इज वी आर लुकिंग एट दिस इज रेगुलेशन, एक तो हुंदा एक्ट दूसरा हुंदा रेगुलेशन। दिस इज इथे तुहानू मैं हाईलाइट कर दिंदा, दिस इज कॉल्ड इमीग्रेशन एंड रेफ्यूजी प्रोटेक्शन रेगुलेशंस। आपां इथे चेक करदे हां, गो टू नंबर 23 आई थिंक, या 23 prescribed circumstances, ठीक है मैं थोड़ा सा बड़ा कर दिया शायद। prescribed circumstances for the paragraphs of 42(1)(a) we will check it later. the prescribed circumstances in which the foreign national is inadmissible matlab ki tusi koi visa layi apply kar nahi sakde on the grounds of inadmissible non accompanying family member, matlab ki non accompanying husband baitha hai utthe india te wife idhar hai. So what are the circumstances? कि अगर foreign national मतलब के wife is a temporary resident or has made an application for temporary resident status or application of PR visa, any kind of visa. So she is circumstances prescribed because she is the qualifying family member to see कि भी वो inadmissible है कि नहीं है. So non accompanying family member spouse हो सकता है, जिस तरह के spouse है common law partner, dependent child, you know, whatever foreign. So it is very clear. So this is section 23. It tells you what family member will be inadmissible. So hun apna ek dusra dekhte hain act. Can you see this act now on the screen? Yes sir, I can see. Yeah, likha hai upar, it's like Part 1 immigration to Canada. Part 1. So it talks about inadmissibility. Pehla main dass chuka hai inadmissibility matlab ki tusi visa layi ਤੁਸੀਂ ਐਡਮਿਸਬਲ ਨਹੀਂ ਹੋ, ਤੁਸੀਂ ਯੂ ਆਰ ਨਾਟ ਐਲੀਜੀਬਲ ਟੂ ਅਪਲਾਈ ਫੋਰ ਦ ਵੀਜ਼ਾ। ਸੋ ਉੱਥੇ ਗੱਲ ਕਰ ਰਹੇ ਸੀ ਸੈਕਸ਼ਨ 42 ਦੀ, 42 ਤੋਂ ਵੀ ਆਪਾਂ ਸਕੋਲ ਕਰਾਂਗੇ, ਪਰ ਦਿਸ ਇਜ਼ ਵਾਟ ਇਟ ਇਜ਼। ਮਿਸਰੀਪ੍ਰਜੈਂਟੇਸ਼ਨ ਹੈ ਕੀ ਹੈ, ਸੈਕਸ਼ਨ 41 ਵਿੱਚ ਡਿਫਾਈਨ ਕੀਤਾ ਹੋਇਆ ਮਿਸਰੀਪ੍ਰਜੈਂਟੇਸ਼ਨ ਡਾਇਰੈਕਟਲੀ ਔਰ ਇਨਡਾਇਰੈਕਟਲੀ ਮਿਸਰੀਪ੍ਰਜੈਂਟਿੰਗ ਔਰ ਵਿਥਹੋਲਡਿੰਗ ਮਟੀਰੀਅਲ ਫੈਕਟਸ ਰਿਲੇਟਿੰਗ ਟੂ ਰਿਲੇਵੈਂਟ ਮੈਟਰ। ਸੋ ਅਗਰ ਕੋਈ ਫਰਜ਼ ਕਰੋ ਕੋਈ ਗਲਤ ਡਾਕੂਮੈਂਟ ਦੇ ਕੇ, ਗਲਤ ਬਿਆਨ ਕਰਕੇ, ਗਲਤ ਇਨਫੋਰਮੇਸ਼ਨ ਦੇਖ ਕਰ अगर फॉर्म भरता है, इवन टू द एक्सटेंड ऑफ के भी मैं ऑस्ट्रेलिया कदे गया ही नहीं,
ਤੇ ਉਹਨਾਂ ਨੇ ਬਾਅਦ 'ਚ ਪਤਾ ਕਰ ਲਿਆ ਕਿ ਵੀ ਤੁਸੀਂ ਆਸਟ੍ਰੇਲੀਆ ਗਏ ਹੋ, ਆਸਟ੍ਰੇਲੀਆ ਹਿਸਟਰੀ ਨਹੀਂ ਆਈ, ਦੈਨ ਦੈਟ ਮੀਨਸ ਦੇ ਵਿਲ ਬੈਨ ਯੂ ਫੋਰ 5 ਈਅਰਸ, ਦੈਟਸ ਕਾਲਡ ਮਿਸਰੈਪ੍ਰੈਜੈਂਟੇਸ਼ਨ, ਐਂਡ ਦੇ ਆਰ ਮੈਨੀ ਐਗਜ਼ਾਮਪਲਸ ਆਫ ਮਿਸਰੈਪ੍ਰੈਜੈਂਟੇਸ਼ਨ, ਪਰ ਬੇਸਿਕਲੀ ਅਗਰ ਮਿਸਰੈਪ੍ਰੈਜੈਂਟੇਸ਼ਨ ਲੱਗ ਗਿਆ ਅਗਰ 5 ਈਅਰਸ ਲਈ, ਸੋ ਉਹ ਬੰਦਾ ਜਿਹੜਾ ਇੰਡੀਆ ਬੈਠਾ ਹੈ ਉਹ 5 ਸਾਲ ਲਈ ਕੋਈ ਵੀ ਵੀਜ਼ਾ ਅਪਲਾਈ ਨਹੀਂ ਕਰ ਸਕਦਾ, ਅਨਟਿਲ ਐਂਡ ਅਨਲੈਸ ਉਹਨਾਂ ਨੂੰ ਕੋਈ ਹੋਰ ਕੋਈ ਮਿਨਿਸਟਰ ਤੋਂ ਵੇਵਰ ਮਿਲ ਜਾਏ ਜਾਂ ਕੋਈ TRP ਮਿਲ ਜਾਏ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੋ ਜਾਏ, ਅਦਰਵਾਈਜ਼ ਉਹ ਅਪਲਾਈ ਨਹੀਂ ਕਰ ਸਕਦਾ। ਸੋ ਜਿਹੜਾ ਸੈਕਸ਼ਨ 42 ਦੀ ਗੱਲ ਕਰ ਰਹੇ ਸੀ, ਇੱਥੇ ਵੀ ਉਹ ਉਹਨਾਂ ਨੇ ਕਨਫਰਮ ਕਰਤਾ ਕਿ ਇਨਐਡਮਿਸਿਬਲ ਫੈਮਿਲੀ ਮੈਂਬਰ, ਡੈਟ ਮੀਨਸ ਇਹਨੂੰ ਹੌਲੀ ਹੌਲੀ ਪੜ੍ਹਾਂਗੇ, ਉਹ ਫੋਰਨ ਨੈਸ਼ਨਲ, ਡੈਟ ਮੀਨਸ ਕਿ ਵਾਈਫ ਇਜ਼ ਇਨਐਡਮਿਸਿਬਲ ਔਨ ਦਾ ਗਰਾਊਂਡਸ ਆਫ ਇਨਐਡਮਿਸਿਬਲ ਫੈਮਿਲੀ ਮੈਂਬਰ, ਸਮਝ ਗਏ, ਡੈਟ ਮੀਨਸ ਕਿ ਹਸਬੈਂਡ ਇਨਐਡਮਿਸਿਬਲ ਹੈ ਇੰਡੀਆ ਅਤੇ ਫੋਰਨ ਨੈਸ਼ਨਲ ਜਿਹੜੀ ਵਾਈਫ ਹੈ ਉਹ ਵੀ ਇਨਐਡਮਿਸਿਬਲ ਹੋ ਗਈ। ਇਫ ਦੇ ਅਕੰਪਨਿੰਗ ਮੈਂਬਰਸ ਇਨ ਪ੍ਰਸਕ੍ਰਾਈਬ ਸਰਕਮਸਟਾਂਸਿਸ, ਜਿਹੜੀ ਸਰਕਮਸਟਾਂਸਿਸ ਆਪਾਂ ਸੈਕਸ਼ਨ 23 ਦੇਖ ਲਈਆਂ, ਨੋਨ ਅਕੰਪਨਿੰਗ ਫੈਮਿਲੀ ਮੈਂਬਰਸ ਇਨਐਡਮਿਸਿਬਲ, ਇਨ ਦਿਸ ਕੇਸ ਦਾ ਹਸਬੈਂਡ ਇਜ਼ ਇਨਐਡਮਿਸਿਬਲ, ਠੀਕ ਹੈ। ਇੱਥੇ ਕੀ ਹੈ ਕਿ ਲੋਕਾਂ ਨੂੰ ਕਨਫਿਊਜ਼ਨ, ਜਿਹੜੇ ਕਈ ਕੰਸਲਟਨ ਨੇ ਇਸ ਤਰ੍ਹਾਂ ਕਿਹਾ ਹੈ ਕਲਾਇੰਟਸ ਨੂੰ ਕਿ ਨਹੀਂ ਜੀ ਨਹੀਂ ਤੁਸੀਂ ਕਰ ਸਕਦੇ ਕਿਉਂਕਿ ਐਕਸੈਪਸ਼ਨ ਹੈ, ਇੱਥੇ ਐਕਸੈਪਸ਼ਨ ਲਿਖਿਆ ਹੈ, ਅਦਰਵਾਈਜ਼ ਸੈਕਸ਼ਨ 42(1)(a) ਅਪਲਾਈ ਕਰੇਗਾ, ਦੇਰ ਇਜ਼ ਐਕਸੈਪਸ਼ਨ, ਦੇਰ ਇਜ਼ ਆਲਵੇਜ਼ ਐਕਸੈਪਸ਼ਨ ਲਾ। ਸੋ ਐਕਸੈਪਸ਼ਨ ਕੀ ਹੈ, ਇਨ ਕੇਸ ਆਫ ਫੋਰਨ ਨੈਸ਼ਨਲ, ਇਨ ਕੇਸ ਆਫ ਹਸਬੈਂਡ ਰੈਫਰ ਟੂ ਸਬਸੈਕਸ਼ਨ 1 ਹੂ ਇਜ਼ ਅ, ਸੋਰੀ, ਇਨ ਕੇਸ ਆਫ ਵਾਈਫ, ਫੋਰਨ ਨੈਸ਼ਨਲ ਇਜ਼ ਵਾਈਫ ਹੂ ਇਜ਼ ਅ ਟੈਂਪਰੇਰੀ ਰੈਜ਼ੀਡੈਂਟ ਔਰ ਹੂ ਹੈਜ਼ ਮੇਡ ਐਨ ਐਪਲੀਕੇਸ਼ਨ ਫੋਰ ਟੈਂਪਰੇਰੀ ਰੈਜ਼ੀਡੈਂਟ ਔਰ ਐਪਲੀਕੇਸ਼ਨ ਟੂ ਰਿਮੇਨ ਇਨ ਕੈਨੇਡਾ। ਮਤਲਬ ਇਹਦਾ ਇਹ ਹੈ ਕਿ ਸਪੋਜ਼ ਉਹਦੇ ਕੋਲ ਸਟੱਡੀ ਵੀਜ਼ਾ ਹੈ, ਸਟੱਡੀ ਪਰਮਿਟ ਹੈ, ਅਤੇ ਉਹ ਸਟੱਡੀ ਪਰਮਿਟ ਅਗਰ ਐਕਸਟੈਂਡ ਕਰਾਉਣਾ ਅਗਰ ਸੋਚ ਰਹੀ ਹੈ ਤਾਂ ਕਰਾ ਸਕਦੀ ਹੈ, ਅਗਰ ਉਹਨੇ ਸਟੱਡੀ ਪਰਮਿਟ ਤੋਂ ਅਗਰ ਵਰਕ ਪਰਮਿਟ ਲੈਣਾ ਤਾਂ ਕਰਾ ਸਕਦੀ ਹੈ, ਬਸ ਇੰਨਾ ਹੀ ਤੱਕ ਇਹ ਲਿਮਿਟਡ ਹੈ, ਹੋਰ ਕੁਛ ਨਹੀਂ। ਅਤੇ ਇਟ ਹੈਜ਼ ਟੂ ਬੀ ਟੈਂਪਰੇਰੀ ਰੈਜ਼ੀਡੈਂਟ ਸਟੈਟਸ, ਮਤਲਬ ਕਿ PR ਨਹੀਂ ਅਪਲਾਈ ਕਰ ਸਕਦੀ, ਗੱਲ ਇੱਥੇ ਸਮਝ ਵਾਲੀ ਹੈ ਕਿ ਇਹ PR ਨਹੀਂ ਅਪਲਾਈ ਕਰ ਸਕਦੀ। ਸੀ ਕੁਲ ਮਿਲਾ ਕੇ ਇਹਦਾ ਇਹ ਹੱਲ ਬਣਦਾ ਕਿ ਸ਼ੀ ਕੈਨ ਐਕਸਟੈਂਡ ਹਰ ਸਟੱਡੀ ਪਰਮਿਟ ਟੂ ਵਰਕ ਪਰਮਿਟ ਔਰ ਸਟੱਡੀ ਪਰਮਿਟ ਟੂ ਸਟੱਡੀ ਪਰਮਿਟ, ਬਟ ਸ਼ੀ ਕੈਂਟ ਅਪਲਾਈ PR। PR ਜਿਹੜੀ ਉਹਨੂੰ ਡਿਊ ਟੂ ਹਰ ਹਸਬੈਂਡ ਵਾਸ ਇਨਐਡਮਿਸਿਬਲ ਜਾਂ ਉਹਦੇ 'ਤੇ ਬੈਨ ਲੱਗਿਆ ਹੋਇਆ, ਅਤੇ ਸਿੱਧਾ ਸਿੱਧਾ ਜਿਹੜਾ ਅਸਰ ਹੈ ਉਹਦੇ ਐਪਲੀਕੇਸ਼ਨ ਦੇ ਉੱਤੇ PR ਦੀ ਵੀ ਉੱਤੇ ਵੀ ਪਊਗਾ 100%। ਇੱਕ ਚੀਜ਼ ਹੋਰ ਹੈ, ਅਗਲਾ ਸੈਕਸ਼ਨ A ਔਰ B 'ਚ ਲਿਖਿਆ ਹੋਇਆ ਕਿ ਸੈਕਸ਼ਨ 34, 35 ਔਰ 37 ਅਗਰ ਲੱਗੇ ਹੋਏ ਹੈ, ਦੀਜ ਆਰ ਸੀਰੀਅਸ ਕ੍ਰਾਈਮ ਇਸ਼ੂਜ਼ ਹੈ, ਕੋਈ ਹੋਰ ਵੀ, ਮਤਲਬ ਕਿ ਦੀਜ਼ ਆਰ ਰੈਲੀਵੈਂਟ, ਆਈ ਕੈਨ ਸ਼ੋ ਯੂ ਵਟ ਦੇ ਆਰ, ਪਰ ਮਤਲਬ ਕਿ ਅਗਰ ਇਹ ਸੈਕਸ਼ਨ ਲੱਗੇ ਹੋਏ ਹੈ ਤਾਂ ਫਿਰ ਉਹ ਐਕਸੈਪਸ਼ਨ ਤੁਹਾਨੂੰ ਨਹੀਂ ਮਿਲੇਗਾ। ਇਹ ਸੈਕਸ਼ਨ 40 ਲਈ ਹੈ, 40 ਮਿਸਰੈਪਸ ਲਈ ਹੈ, ਬਾਕੀ ਸੈਕਸ਼ਨ 34, 35 ਔਰ 37 ਲੱਗੇ, ਕਿਉਂਕਿ ਇਹ ਸੈਕਸ਼ਨ ਹਸਬੈਂਡ ਨੂੰ ਲੱਗਿਆ ਹੈ 40 ਸੈਕਸ਼ਨ। ਸੋ ਹੁਣ 34, 35, 37 ਵੀ ਦੇਖ ਲੈਂਦੇ, ਵਟ ਇਜ਼ 34, ਗੋ ਬੈਕ ਪ੍ਰੀਵੀਅਸ ਪੇਜ, 34 ਵਟ ਇਜ਼ 34, 35, ਸੋ ਇੱਥੇ ਜਾ ਕੇ ਤੁਸੀਂ ਕੋਈ ਵੀ ਸੈਕਸ਼ਨ ਆਪਣਾ ਪੜ੍ਹ ਸਕਦੇ ਹੋ, ਯੂ ਕੈਨ ਚੈੱਕ ਇਟ ਆਊਟ, ਐਂਡ ਲੈਟ ਮੀ ਜਸਟ ਗੋ ਟੂ 34, 34, ਓਕੇ 35 ਦੇਖ ਲਓ, ਹਿਊਮਨ ਰਾਈਟਸ ਵਾਇਲੇਸ਼ਨ ਹੈ, ਬਹੁਤ ਸੀਰੀਅਸ ਕ੍ਰਾਈਮ ਹੈ, ਮਤਲਬ ਕਿ ਕੋਈ ਕਿਸੇ ਦਾ ਕੋਈ ਐਕਸ਼ਨ, ਯੂ ਨੋ, ਸਪੋਜ਼ ਹੀ ਵਾਜ਼ ਵਰਕਿੰਗ ਇਨ ਸਮ ਆਰਮੀ ਔਰ ਪੋਲੀਟੀਕਲ ਫੀਲਡ ਸਮਥਿੰਗ, ਹਿਊਮਨ ਰਾਈਟ ਵਾਇਲੇਸ਼ਨ ਹੈ, ਸੋ ਦੈਟ ਇਜ਼ ਸੈਕਸ਼ਨ 35, ਵਟ ਇਜ਼ 34, ਆਹ ਦੇਖੋ 34 ਤਾਂ ਬਹੁਤ ਤਕੜੇ ਹੈ, ਐਸਪੀਓਨਾਜ, ਟੈਰਰਿਜ਼ਮ, ਇਹ ਵੋ ਡੇਂਜਰ, ਸਭ ਨੇ ਬਹੁਤ ਸੀਰੀਅਸਲੀ ਸੀਰੀਅਸ ਇਸ਼ੂ ਹੈ, ਸਿਕਿਉਰਿਟੀ, ਜਿਹੜੇ ਕੈਨੇਡਾ ਦੀ ਸਿਕਿਉਰਿਟੀ ਨੂੰ ਖਤਰਾ ਹੋ ਜਾਏ, ਠੀਕ ਹੈ ਨਾ, ਇਹ ਬਹੁਤ ਸੀਰੀਅਸ ਕ੍ਰਾਈਮ ਹੈ, ਤਾਂ ਫਿਰ ਉਹ ਬੈਨੀਫਿਟ ਨਹੀਂ ਮਿਲਣਾ। 34, 35 ਅਤੇ ਗੱਲ ਕੀਤੀ ਸੀ 37, ਸੀਰੀਅਸ ਕ੍ਰਿਮੀਨੈਲਿਟੀ ਵੀ ਹੈ ਐਕਚੁਲੀ, ਅਤੇ ਮੈਂ ਇੱਕ ਹੋਰ ਵੀਡੀਓ ਬਣਾਈ ਸੀ ਸੀਰੀਅਸ ਕ੍ਰਿਮੀਨੈਲਿਟੀ ਕੀ ਹੈ, 37 ਦੇਖ ਲੈਂਦੇ ਹਾਂ, ਇੱਕ ਸੈਕਿੰਡ, ਵਟ ਇਜ਼ 37, ਲੈਟਸ ਟੇਕ ਅ ਲੁੱਕ, ਯਾ 37 ਹੁੰਦਾ ਹੈ ਕਿ ਅਗਰ ਕੋਈ ਫੋਰਨ ਨੈਸ਼ਨਲ ਦੇ PR ਅਗਰ ਔਰਗਨਾਈਜ਼ ਕ੍ਰਿਮੀਨੈਲਿਟੀ ਦਾ ਮੈਂਬਰ ਹੈ, ਕੋਈ ਬਹੁਤ ਵੱਡੇ ਕੋਈ ਕ੍ਰਿਮੀਨਲ ਐਕਟੀਵਿਟੀ, ਕੋਈ ਸਮਗਲਿੰਗ ਗੈਂਗ ਜਾਂ ਫੁਗਰਾ ਇਸ ਤਰ੍ਹਾਂ ਦੀ ਕੋਈ ਕਰ ਰਿਹਾ ਹੈ, ਜਿਸ ਤਰ੍ਹਾਂ ਯੂ ਨੋ ਇਟ ਇਜ਼ ਇਸ ਤਰ੍ਹਾਂ, ਇਟ ਇਜ਼ ਅ ਵੈਰੀ ਸੀਰੀਅਸ ਕ੍ਰਾਈਮ, ਮਤਲਬ ਕਿ ਬਹੁਤ ਹਾਈ ਲੈਵਲ ਦੀ ਕ੍ਰਾਈਮ ਕਰ ਰਿਹਾ, ਆਹ ਦੇਖੋ ਇਸ ਤਰ੍ਹਾਂ ਐਗਜ਼ਾਮਪਲ ਦਿੱਤਾ ਹੈ, ਪੀਪਲ ਸਮਗਲਿੰਗ, ਟ੍ਰੈਫਿਕਿੰਗ ਇਨ ਪਰਸਨਸ ਔਰ ਲਾਂਡਰਿੰਗ ਆਫ ਮਨੀ ਔਰ ਦਾ ਪ੍ਰੋਸੀਜ਼ ਆਫ ਕ੍ਰਾਈਮ, ਸੋ ਇਸ ਤਰ੍ਹਾਂ ਦਾ ਮਤਲਬ ਇਹ ਔਰਗਨਾਈਜ਼ ਕ੍ਰਾਈਮ ਹੈ। ਸੋ ਇਸ ਤਰ੍ਹਾਂ ਦੇ ਅਗਰ ਕ੍ਰਾਈਮ ਅਗਰ ਕੀਤੇ ਹੈ ਤਾਂ ਫਿਰ ਉਹ ਫਾਇਦਾ ਜਿਹੜਾ ਵੇਵਰ ਮਿਲਣਾ ਹੈ ਉਹ ਵੀ ਨਹੀਂ ਮਿਲਣਾ, ਸੋ ਮਤਲਬ ਕਿ ਇਹ ਸੈਕਸ਼ਨ 40 ਤੱਕ ਹੀ ਹੈ, 40 ਜਿਹੜਾ ਰੈਗੂਲਰ ਮਿਸਰੈਪ੍ਰੈਜੈਂਟੇਸ਼ਨ ਹੈ ਜਿਹੜੇ, ਇਹ ਬਸ ਇੱਥੋਂ ਹੀ ਤੁਹਾਨੂੰ ਐਕਸੈਪਸ਼ਨ ਮਿਲ ਜਾਏਗਾ, ਲੇਕਿਨ ਪਤੇ ਦੀ ਗੱਲ ਇਹ ਹੈ ਕਿ ਸਿਰਫ ਇਹ ਟੈਂਪਰੇਰੀ ਐਪਲੀਕੇਸ਼ਨ, ਡੈਟ ਮੀਨਸ ਕਿ ਇਹਦਾ ਨਿਚੋੜ ਕੀ ਹੈ ਕਿ ਅਗਰ ਵਾਈਫ ਸੋਚ ਰਹੀ ਹੈ ਕਿ ਬਈ ਮੈਂ ਆਪਣੇ ਹਸਬੈਂਡ ਨੂੰ
एक्सक्लूड करके बकरा करके उन्होंने नॉन कंपनी शो करके मैं आप पीआर लेके फिर मैं अपना पीआर मेनू मिल जाएगा तो फिर मैं स्पॉन्सर कर लेंगी, मतलब कर सकती है आफ्टर फाइव इयर्स इफ शी गेट्स गेट ए पीआर। फर्स्ट ऑफ ऑल द पीआर नहीं मिलनी क्योंकि ऑटोमेटिकली हस्बैंड कर दे वो भी इन एडमिसिबल हो जाएगी। सो करने से हाँ अंदर रह के कैनेडा रहकर अगर टेम्प्रेरी वीज़ा एक्सटेंड करना है जो भी टेम्प्रेरी स्टेटस है, टेम्प्रेरी मतलब या तो विजिटर वीज़ा या स्टडी वीज़ा या वर्क वीज़ा, दैट इज़ ओके, पर पी आर नू अप्लाई नहीं कर सकती। सो आई डिड टॉक टू मैनी कंसल्टेंट्स एंड लॉयर्स अबाउट इट, हर एक दी एक ओपिनियन बखरी है कि नहीं जी हो जाएगा जी करके देख लेंगे या कर देंगे। कई लोग तो कंसल्टेंट लॉयर कहते दे दो जी पैसे दे दो आप करके देख लेंगे शायद हो जाए, लेकिन हाल ही तक मैं कोई केस देखा नहीं है जरा सक्सेसफुल होया, कोई मैं केस नहीं देखा जरा सक्सेसफुल होया, पर कि लोगों ने गलबात बहुत की है कि भाई शायद आप कर लेंगे हो जाएगा। सो लॉयर्स ऑल्सो लॉयर्स एंड कंसल्टेंट्स ऑफकोर्स दे वॉन्ट टू टेक एन यू नो, अगर कोई क्लाइंट आ गया तो उन्होंने ऑफिस में उन्होंने मोड़ना नहीं कहना लाओ जी तुसी डिपॉजिट कर दो सी करके देख लेने कोई गल नहीं। आई हैड अ केस जस्ट लास्ट वीक फ्रॉम अ गर्ल इन टोरंटो एंड शी हैड द सेम केस एंड उन्होंने लॉयर ने कहा कि भाई नहीं असी कर देंगे कोई चक्कर नहीं, तो मैं जो मैंने उन्होंने कॉल किया मैं उन्होंने मेरा ओपीनियन सी कि भी ये केस नहीं हो सकता एंड आई डिड टॉक टू अदर सम सीनियर कलीग्स ऑफ माइंड, सो उन्होंने भी मैंने रेटिफाई किया कि शायद ये यू नो मतलब कि जो उन्होंने जो कंसल्टेंट ने जो फाइल ली है इट विल नॉट बी सक्सेसफुल। तो मैं तो उन्होंने मैं तो क्लाइंट ने कहा कि मैं तुहाडी एप्लीकेशन से मैं एक निशान ला लिया कि आई विल चेक बैक विद यू आफ्टर सिक्स मंथ के तुहाडी की रिपोर्ट आई है इमीग्रेशन ने की क्या है, बट अदरवाइज द लॉ इज क्लीयर। तो अगर वाइफ बैठी है कैनेडा एंड इंडिया हस्बैंड बैठे हैं एंड इफ ही इज बैंड फॉर फाइव ईयर्स दैट मीन्स वाइफ विल नॉट बिकम द पीआर फॉर फाइव ईयर्स। So, this was a very serious issue jehda ajkal apan shayad jehda bachcha utthe available hunda hai he was thinking ki kidre shayad main apne husband nu include na karke kyunki eh badi cheezan happen hoyiyan ne apne punjabi jehde husbands itthe rehnde ne unna nal badiyan nal happen hoya hai ki unna di wife jehdi she is like there only and unna de 5 years da ban lagya hoya hai and they already came back here in India and fir sawal itthe aa janda ki wife da ki banega। और कईया ने इस तरह भी कुछ सोशल मीडिया से इस तरह भी इनफॉर्मेशन पाई हुई है कि जिहड़ी कुड़ियां उत्थे चली गई कैनेडा जे मुड़ के अगर स्पाउस नू स्पॉन्सर नहीं कर रही हैं उन्हां नू आपां डिपोर्ट नहीं कर सकते तो फिर किवें किस तरह होएगा किवें उन्हां सो कॉल्ड रिवेंज लिता जाएगा या बदला जिस तरह भी कुछ मुआवजा किस तरह मिलेगा। तो आई डोंट एग्री विद मच ऑफ द थिंग्स अजकल जो भी चल रहा सारा इस करके। एक्चुअली स्पाउस वीज़ा एप्लीकेशन तुसी ये देखो कि जेडे वीज़ा ऑफिसर बैठे हैं दिल्ली या चंडीगढ़ बैठे हैं वो अखबार पढ़ते हैं पंजाबी अखबार देखते हैं सोशल मीडिया सारा देखते हैं जो भी आजकल चल रहा है कि भी किन्नी एक फ्रॉड एक स्मगलिंग चल रही है कि भी पैसे लेकर तुसी स्पॉन्सर करना फलाना करना ये बहुत ही माड़ी चीज़ है। एक्चुअली अपने साढ़े जेडे एक वीज़ा क्रेडिबिलिटी स्पेशली जेडे पंजाब के पासपोर्ट हैं पंजाब के जेडे कपल्स हैं उन्होंने बहुत ही एक लैक ऑफ ट्रस्ट है बहुत ही एक शर्मनाक चीज़ है कि भी इस तरह हो रही है। सो इस करके जेरे पंजाबी जेरी एप्लीकेशन है उन्होंने क्रेडिबिलिटी कट करके मतलब इन्हों स्पाउस वीज़ा कल नू मिलना नहीं मिलना इट इज़ अ बिग क्वेश्चन ये किस किमें रिजॉल्व होएगा आई कैन नॉट से। पर ये सारी प्रॉब्लम साउथ इंडिया नहीं है सेंट्रल इंडिया नहीं है बाकी होर कंट्रीज नहीं है ये सारी सिर्फ पंजाबी पंजाब तो केंद्रित है सारी प्रॉब्लम। मैं कई बार भी कह चुके हैं कि कई बार कह चुके हैं कि भी सारी दुनिया का जो मैरिज फ्रॉड है सारी दुनिया का जो मैरिज फ्रॉड है जो कैनेडा तो संबंधित है मतलब कैनेडा की मैरिज फ्रॉड है वो सारी दुनिया तो नंबर वन है इंडिया तो इंडिया बच्चे नंबर वन है पंजाब तो देख लो पंजाबी कैपिटल ऑफ मैरिज फ्रॉड। हाँ जी हाँ जी मैरिज फ्रॉड का मतलब ये नहीं कि मैरिज वधिया नहीं हुई है मैरिज फ्रॉड का मतलब यह है कि भी इंटेंशन सिर्फ कैनेडा करके मैरिज हुई है दैट इज कॉल्ड रेगुलेशन 4 दैट मीनस के तुहाडी जिहड़ी इंटेंशन है इंटेंशन तुहाडी मैरिज भावें तुसीं जिहदे मर्जी जिथों मर्जी करा लो लेकिन तुहाडी इंटेंशन जिहड़ा प्राइमरी मोटिव है वह है भी कनेडा का वीज़ा लगना चाहिए तो असीं मैरिज करांगे। दिस इज़ एविडेंट इन मैनी एप्लीकेशन बिकॉज वी डू मैनी एप्लीकेशन हंड्रड्स ऑफ एप्लीकेशन एप्लीकेशन तो पता लग जाता है कि भी इन्हों की नीयत की है। सो इस करके जो वीज़ा ऑफिसर देखते हैं ਮੈਨੂੰ ਕੋਈ ਫਿਊਚਰ ਵਧੀਆ ਨਹੀਂ ਲੱਗਦਾ ਸਪਾਊਸ ਵੀਜ਼ਾ ਐਪਲੀਕੇਸ਼ਨ ਜਿਹੜੀ ਪੰਜਾਬ ਤੋਂ ਐਪਲੀਕੇਸ਼ਨ ਪੰਜਾਬ ਵਿੱਚ ਯੂ ਵਿਲ ਫਾਈਂਡ 21 ਇਅਰਸ ਓਲਡ ਬ੍ਰਾਈਡ ਐਂਡ 22 ਇਅਰਸ ਓਲਡ ਗਰੂਮ
ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਵਿੱਚ ਤਾਂ ਵੀਜ਼ਾ ਆਫੀਸਰ ਨੂੰ ਸੋਚਣ ਦੀ ਵੀ ਲੋੜ ਨਹੀਂ ਪੈਣੀ ਚਾਹੀਦੀ ਕਿ ਦਿਸ ਮੈਰਿਜ ਇਜ਼ ਨਾਟ ਜੈਨੂਇਨ। ਜੀ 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 ਚਲੋ ਜਿਹੜੀ ਬ੍ਰਾਈਡ ਐਂਡ ਗਰੂਮ ਨੇ ਮੈਨੂੰ ਕਿਸੇ ਨੇ ਇਹ ਦੱਸਿਆ, ਮੈਨੂੰ ਕਿਸੇ ਨੇ ਕਿਹਾ, ਸੁਜੈਸਟ ਕੀਤਾ ਕਿ ਬਈ ਜਿਸ ਤਰ੍ਹਾਂ ਅਗਰ ਕੋਈ ਵਾਈਫ ਬੈਠੀ ਹੈ ਕਹਿਣ ਤੇ ਉਹਨੂੰ ਆਪਾਂ ਮਤਲਬ ਕਿ ਡਿਪੋਰਟ ਕਿਵੇਂ ਕਰ ਸਕਦੇ ਹਾਂ, ਕੀ ਕਰ ਸਕਦੇ? ਮੈਨੂੰ ਕਿਹਾ ਮੈਨੂੰ ਤਾਂ ਪਤਾ ਨਹੀਂ, ਅਨਲੈਸ ਉਹ ਕੋਈ ਕ੍ਰਾਈਮ ਨਹੀਂ ਕਰਦੀ ਕੋਈ ਕਹਿਣ, ਡਿਪੋਰਟ ਕਿਵੇਂ ਹੋਏਗੀ? ਪੈਸਾ ਲੈਣਾ ਇਸ ਨਾਟ ਨਾਟ ਇਸਕੋ ਨਾਟ ਅ ਸੀਰੀਅਸ ਕ੍ਰਾਈਮ ਅਨਲੈਸ ਤੁਸੀਂ ਪਰੂਵ ਕਰ ਦਿਓ ਕਿ ਵੀ ਦਿਸ ਵਾਸ ਖੁਦ ਪ੍ਰੋਕਿਓ ਕਿ ਕਿਸ ਤਰ੍ਹਾਂ ਹੈ। ਸੋ ਸ਼ੀ ਹੈਜ਼ ਟੂ ਬੀ ਕਨਵਿਕਟਡ ਇਨ ਕੈਨੇਡਾ ਐਂਡ ਦੈਨ ਸ਼ੀ ਹੈਜ਼ ਟੂ ਬੀ ਟਰਾਈਡ ਇਨ ਕੈਨੇਡਾ। ਇਟ ਮੇ ਟੇਕ ਮੈਨੀ ਈਅਰਸ, ਮੇ ਬੀ 5-6 ਸਾਲ, ਸ਼ਾਇਦ ਈਵਨ ਲੋਂਗਰ, ਕਿ ਜਦ ਕੋਈ ਹੋਏਗਾ। ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਅਗਰ ਉਹ ਹਸਬੈਂਡ ਜਿਹੜਾ ਇੰਡੀਆ ਬੈਠਾ ਹੈ, ਅਗਰ ਉਹ ਇਨਐਡਮਿਸਬਲ ਬਣ ਜਾਏ, ਅਗਰ ਮਤਲਬ ਉਹ ਕੋਈ, ਕਿਉਂਕਿ ਦੇ ਆਰ ਆਲਰੇਡੀ ਲੀਗਲੀ ਮੈਰਿਡ, ਅਗਰ ਹਸਬੈਂਡ 'ਤੇ ਕੁਝ ਕ੍ਰਾਈਮ ਹੋ ਜਾਏ, ਸਪੋਜ਼ ਕੋਈ ਵੀ ਕ੍ਰਾਈਮ ਹੋ ਜਾਏ, ਇੰਡੀਆ ਦਾ ਕੋਈ ਕ੍ਰਾਈਮ ਹੋ ਜਾਏ, ਤਾਂ ਆਟੋਮੈਟਿਕਲੀ ਅਕੋਰਡਿੰਗ ਟੂ ਦ ਸੀਰੀਅਸਨੈਸ ਆਫ ਦ ਕ੍ਰਾਈਮ ਉਹ ਕੈਨੇਡਾ ਲਈ ਇਨਐਡਮਿਸਬਲ ਹੋ ਜਾਏਗਾ। ਅਗਰ ਉਹ ਇਨਐਡਮਿਸਬਲ ਹੋ ਜਾਏਗਾ ਤਾਂ ਵਾਈਫ ਵੀ ਹੋ ਜਾਏਗੀ, ਡੈਟ ਮੀਨਸ ਕਿ ਵਾਈਫ ਪੀ ਆਰ ਨਹੀਂ ਬਣ ਸਕਦੀ। ਸਮਝ ਗਏ ਮੇਰੀ ਗੱਲ? ਸੋ ਸੋ ਅਗਰ ਹਸਬੈਂਡ ਦੇ ਖਿਲਾਫ਼ ਕੋਈ ਕ੍ਰਾਈਮ ਅਗਰ ਸਾਬਿਤ ਹੋ ਗਿਆ ਇੰਡੀਆ ਦਾ, ਦੈਟ ਮੀਨਸ ਕਿ ਉਹਦਾ ਕੋਈ ਚਾਰਜ ਲੱਗ ਕੇ ਉਹ ਕਨਵਿਕਟ ਹੋ ਗਿਆ। ਇਹ ਨਹੀਂ ਸਿਰਫ ਚਾਰਜ ਨਹੀਂ, ਐਫ ਆਈ ਆਰ, ਓਨਲੀ ਐਫ ਆਈ ਆਰ ਇਜ਼ ਨਾਟ ਇਨਫ, ਮਤਲਬ ਕਿ ਉਹਨੂੰ ਅਗਲੀ ਉਹ ਜਿਹੜੀ ਕੈਨੇਡਾ ਬੈਠੀ ਜਿਹਨੂੰ ਪਤਾ ਹੀ ਨਹੀਂ ਕ੍ਰਾਈਮ ਹੋਇਆ ਇੰਡੀਆ ਕਿ ਨਹੀਂ, ਤੇ ਉਹ ਪੀ ਆਰ ਨਹੀਂ ਅਪਲਾਈ ਕਰ ਸਕਦੀ, ਕਿਉਂਕਿ ਜਦ ਉਹ ਇਨਫੋਰਮੇਸ਼ਨ ਦੇਗੀ ਸਾਰਾ ਆਪਣਾ ਪੀ ਸੀ ਸੀ ਦੇਣਾ ਸਾਰਾ ਕੁਝ ਕਰਨਾ, ਤੇ ਆਟੋਮੈਟਿਕਲੀ ਜਦ ਹਸਬੈਂਡ ਦਾ ਨਾਮ ਆਏਗਾ, ਈਵਨ ਇਫ ਦਾ ਹਸਬੈਂਡ ਇਜ਼ ਨਾਨ ਅ ਕੰਪਨੀ, ਜਦ ਤੱਕ ਡਿਵੋਰਸ ਨਹੀਂ ਹੁੰਦਾ, ਅਗਰ ਡਿਵੋਰਸ ਨਹੀਂ ਹੋਇਆ ਦੈਨ ਸ਼ੀ ਹੈਜ਼ ਟੂ ਮੇਨਟੇਨ ਦਾ ਐਡਮਿਸਬਿਲਟੀ ਆਫ ਦਾ ਹਸਬੈਂਡ ਆਲਸੋ, ਵਿਚ ਅਫਕੋਰਸ ਕ੍ਰਾਈਮ ਕਰਕੇ ਉਹ ਨਹੀਂ ਕਰਕੇ। ਸੋ ਇਸ ਕਰਕੇ ਜੋ ਇੱਕ ਵਰਸ ਤੋਂ ਵਰਸ ਸਿਚੁਏਸ਼ਨ ਹੈ ਹੋ ਜਾਏਗੀ ਕਿ ਵੀ ਉਹ ਲੜਕੀ ਜਿਹੜੀ ਹੈ ਉਹ ਮਤਲਬ ਕਿ ਪੀ ਆਰ ਲਈ ਕੁਆਲੀਫਾਈ ਨਹੀਂ ਕਰੇਗੀ, ਮਤਲਬ ਉੱਦਾਂ ਤਾਂ ਟੈਂਪਰਰੀ ਉਹ ਕਰਦੀ ਰਹੇਗੀ ਕੁਛ ਨਾ ਕੁਛ। ਦੈਟ ਇਜ਼ ਓਨਲੀ ਇਨ ਸੈਕਸ਼ਨ ਵਿਚ ਇਜ਼ ਨੋਟ ਸੀਰੀਅਸ, ਆਪਾਂ ਜਿਹੜੇ 3 ਸੈਕਸ਼ਨ ਪੜ੍ਹੇ ਹਾਂ, ਜੇਕਰ ਉਹ ਸੀਰੀਅਸ ਹੋ ਗਿਆ ਤਾਂ ਉਹ ਵੀ ਨਹੀਂ ਕਰ ਸਕਦੀ, ਫਿਰ ਟੈਂਪਰਰੀ ਵੀ ਨਹੀਂ ਕਰ ਸਕਦੀ। ਯੈਸ, ਸੋ ਇਟਸ ਲਾਈਕ ਅੰਡਰ ਸੈਕਸ਼ਨ 40 ਓਨਲੀ ਜਿਹੜਾ ਸਪਾਊਸ ਜਿਹੜਾ ਉੱਥੇ ਕੈਨੇਡਾ ਬੈਠਾ ਹੈ, ਦੇ ਕੈਨ ਐਕਸਟੈਂਡ ਅਪ ਟਿਲ ਓਨਲੀ ਟੈਂਪਰਰੀ ਰੈਜ਼ੀਡੈਂਟ, ਲੇਕਿਨ ਪੀਆਰ ਸ਼ੀਆਰ ਦੇ ਵਿੱਚ ਉਹਦੀ ਵੀ ਜਿਹੜੀ ਹੈ ਕੋਈ ਉਹ ਨਹੀਂ ਹੋਏਗੀ, ਪੀਆਰ ਉਹਦਾ ਅਪਰੂਵ ਨਹੀਂ ਹੋਏਗਾ। ਸੋ ਦਿਸ ਇਜ਼ ਦਾ ਫੈਕਟ। ਸੋ ਜਸ ਇਹ ਮੈਂ ਤੁਹਾਨੂੰ ਦੱਸਣਾ ਸੀ, ਕਈ ਲੋਕ ਇਹਨੂੰ ਪੁੱਛਦੇ ਆ ਕਿ ਵੀ ਇਟ ਵਾਸ ਅ ਵੈਰੀ ਸੀਰੀਅਸ ਇਨਫੋਰਮੇਸ਼ਨ ਜਿਹੜੀ ਮੇਰੇ ਖਿਆਲ 'ਚ ਹਜੇ ਵੀ ਕੁਛ ਜਿਹੜੇ ਕਲਾਇੰਟਸ ਹੋਣਗੇ ਸੱਜਣ ਹੋਣਗੇ ਸਾਡੇ ਉਹ ਕਾਲ ਜ਼ਰੂਰ ਕਰਨਗੇ। ਦੋਸਤੋ ਮੇ ਬੀ ਤੁਹਾਨੂੰ ਕੁਛ ਨਾ ਪਤਾ ਲੱਗੇ ਤਾਂ ਯੂ ਕੈਨ ਕਾਲ ਅਸ ਐਨੀ ਟਾਈਮ, ਯੂ ਕੈਨ ਸੈਂਡ ਅਸ ਵਟਸਐਪ, ਅਤੇ ਅਸੀਂ ਤੁਹਾਡੇ ਜੋ ਜਵਾਬ ਹੋ ਸਕਦੇ ਮੈਕਸੀਮਮ ਦੇਣ ਦੀ ਕੋਸ਼ਿਸ਼ ਕਰਾਂਗੇ। ਆਈ ਹੋਪ ਦਿਸ ਵੀਡੀਓ ਵਿਲ ਲਾਈਕ ਮੇਕ ਐਵਰੀਬਡੀ ਅਵੇਅਰ ਕਿ ਤੁਹਾਡਾ ਜਿਹੜਾ ਸਪਾਊਸ ਦਾ ਇੰਡੀਆ ਦੇ ਵਿੱਚ ਸਾਫ਼ ਸੁਥਰਾ ਰਹਿਣਾ ਬਿਨਾਂ ਕਿਸੇ ਕ੍ਰਾਈਮ ਤੋਂ ਜਾਂ ਇਨਐਡਮਿਸਬਲ ਨਾ ਬਣਨਾ, ਉਹਦੀ ਜਿਹੜੀ ਵਾਈਫ ਹੈ ਉਹਦੇ ਤੇ ਕਿੰਨਾ ਜ਼ਿਆਦਾ ਡਿਫਰ ਕਰੇਗਾ ਉਹਦੇ ਉੱਥੇ ਸਟੇ ਨੂੰ। ਮੈਂ ਇੱਕ ਛੋਟੀ ਜਿਹੀ ਵੀਡੀਓ ਹੋਰ ਬਣਾਈ ਸੀ ਅੱਜ, ਮੈਂ ਇੱਕ ਖਬਰ ਪੜ੍ਹ ਰਿਹਾ ਸੀ ਸਵੇਰੇ ਕਿ ਸਰੀ ਇਲਾਕਾ ਜਿਹੜਾ ਆਪਣਾ ਵੈਨਕੂਵਰ ਇਲਾਕਾ ਹੈ, ਉੱਥੇ ਜਿਹੜੇ ਪੰਜਾਬੀ ਪਾਪੂਲੇਸ਼ਨ ਬਹੁਤ ਹੈ, ਉੱਥੇ ਇੱਕ ਕਿਸੇ ਆਪਣੇ ਪੰਜਾਬੀ ਵੀਰ ਨੂੰ ਡਿਪੋਰਟੇਸ਼ਨ ਲੱਗੀ ਹੈ। ਉਹਦਾ ਕ੍ਰਾਈਮ ਕੀ ਹੈ? ਚੋਰੀ ਕਰਨਾ। ਇਨੀਸ਼ਲੀ ਚੋਰੀ, ਬਾਕੀ ਹੋਰ ਵੀ ਸ਼ਾਇਦ ਕ੍ਰਾਈਮ ਉਹਨਾਂ ਨੇ ਕੀਤੇ, ਲੇਕਿਨ ਬੜੇ ਸਾਰੇ ਕ੍ਰਾਈਮ ਕੀਤੇ, ਉਹਨੇ ਆਪਣੀ ਗਰਲਫ੍ਰੈਂਡ ਨੂੰ ਸਟੈਬ ਕਰਨ ਦੀ ਕੋਸ਼ਿਸ਼ ਕੀਤੀ ਜਾਂ ਹੀ ਇਨਸਲਟਡ। ਲੇਕਿਨ ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਵੀ ਜਿੰਨੇ ਵੀ ਸਟੂਡੈਂਟਸ ਜਾਂ ਵਰਕਰ ਜਾਂ ਵਿਜ਼ਟਰ ਪਰਮਿਟ ਜਦ ਇੱਥੇ ਪਹਿਲੀ ਵਾਰ ਪਹੁੰਚਦੇ ਹੈ, ਅਤੇ ਵੱਡੇ ਵੱਡੇ ਸਟੋਰਾਂ 'ਚ ਵਿੱਚ ਬੜਾ ਬਹੁਤ ਸਮਾਨ ਪਿਆ ਹੋਇਆ, ਲੋਕਾਂ ਨੂੰ ਇਹ ਹੈ ਕਿ ਵੀ ਛੋਟਾ ਮੋਟਾ ਸਮਾਨ ਚੱਕ ਕੇ ਜੀ ਪੋਕਿਟ 'ਚ ਪਾ ਲਓ, ਛੋਟੀ ਜਿਹੀ ਚੋਕਲੇਟ ਕਰ ਲਓ ਜੀ, ਆਹ ਲੈ ਲਓ ਜੀ, ਕਿਸ ਨੂੰ ਕੀ ਪਤਾ ਲੱਗੇਗਾ। ਲੇਕਿਨ ਕੈਮਰੇ ਵਾਚ ਕਰਦੇ ਹੈ, ਜੇ ਤੇ ਅਗਰ ਰੋਬਰੀ, ਇਹਨੂੰ ਰੋਬਰੀ ਕਹਿੰਦੇ, ਸਮਾਲ ਪੇਟੀ ਥੀਫ, ਪੇਟੀ ਜਿਹੜੀ ਉਹ ਕ੍ਰਾਈਮ ਵੀ ਹੋ ਸਕਦਾ, ਸ਼ਾਪਲਿਫਟਿੰਗ ਦੇ ਉਹਦੀ ਸ਼ਾਇਦ ਵਿੱਚ ਆਈ ਡੋਂਟ ਨੋ ਕੈਟਾਗਰੀ ਹੈ ਕਿ ਵੀ ਕਿੰਨੇ ਦਾ ਸਮਾਨ ਹੈ, $1,000 ਤੱਕ ਦਾ ਹੈ, $2,000 ਤੱਕ ਦਾ ਹੈ, $5,000, ਮਤਲਬ ਇਹਦੀ ਇੱਕ ਕੈਟਾਗਰੀ ਹੈ ਕਿ ਵੀ ਵਟ ਇਜ਼ ਦਾ ਵੈਲਿਊ ਆਫ ਦਾ ਗੁੱਡਸ। ਪਰ ਇਹ ਸੀਰੀਅਸ ਕੁਛ ਹੋਰ ਚੀਜ਼ ਹੈ, ਮਤਲਬ ਰੋਬਰੀ ਦੇ ਵੀ ਕਲਾਸੀਫਿਕੇਸ਼ਨ ਹੈ। ਪਰ ਇਹ ਮੰਨ ਕੇ ਚੱਲੋ ਕਿ ਅਗਰ ਇਸ ਤਰ੍ਹਾਂ ਦੀ ਕੋਈ ਕ੍ਰਾਈਮ ਹੋ ਗਈ, ਤੇ ਡੈਟ ਮੀਨਸ ਕਿ ਤੁਹਾਡਾ ਫਿਊਚਰ ਖਤਰੇ 'ਚ ਆ ਗਿਆ, ਇਮੀਗ੍ਰੇਸ਼ਨ ਤੋਂ ਸਾਨੂੰ ਮਿਲੇਗੀ ਨਹੀਂ, ਸਟੂਡੈਂਟ ਵਰਕਰ ਤਾਂ ਚਲੋ ਛੱਡੋ, ਇੱਥੇ ਤਾਂ ਪੀ ਆਰ ਵਾਲਾ ਜਿਹੜਾ ਬੰਦਾ, ਇਹ ਬੰਦਾ ਪੀ ਆਰ ਸੀ, ਪੀ ਆਰ ਨੂੰ ਵੀ ਹੁਣ ਜੇਲ੍ਹ ਕੱਟ ਕੇ ਇਹਨਾਂ ਨੂੰ ਡਿਪੋਰਟ ਕਰਕੇ ਵਾਪਸ ਭੇਜਿਆ ਜਾਏਗਾ। ਸੋ ਇਸ ਕਰਕੇ ਦੋ ਹੀ ਤੁਹਾਡੇ ਕੋਲ ਸਲਿਊਸ਼ਨ ਹੈ, ਜੇ ਤਾਂ ਅਗਰ ਤੁਸੀਂ ਚੋਰੀਆਂ ਕਰਨੀ ਹੈ, ਤੁਸੀਂ ਨਹੀਂ ਹਟਦੇ, ਤਾਂ ਫਿਰ ਕਿਰਪਾ ਕਰਕੇ ਸਿਟੀਜ਼ਨ ਬਣ ਜਾਓ। ਸਿਟੀਜ਼ਨ ਕਰਨ ਦੇ ਬਾਅਦ ਜਿੰਨੀ ਮਰਜ਼ੀ ਚੋਰੀ ਕਰ ਲਓ, ਤੁਹਾਨੂੰ ਜੇਲ੍ਹ ਇੱਥੇ ਹੀ ਹੋਏਗੀ,
ਜੇ ਅਗਰ ਅਗਰ ਤੁਸੀਂ ਸਿਟੀਜ਼ਨ ਨਹੀਂ ਬਣਦੇ ਤਾਂ ਡੈਟ ਮੀਨਸ ਕਿ ਯੂ ਹੈਵ ਟੂ ਗੋ ਬੈਕ ਟੂ ਕੰਟਰੀ, ਉੱਥੇ ਜਾ ਕੇ ਤੁਸੀਂ ਇੰਡੀਆ ਜਾ ਕੇ ਚੋਰੀਆਂ ਕਰ ਸਕਦੇ ਹੋ। ਇੱਥੇ ਚੋਰੀ ਅਲਾਊਡ ਨਹੀਂ ਹੈ, ਪਤਾ ਨਹੀਂ ਲੋਕਾਂ ਦੀ ਸਾਈਕੋਲੋਜੀ ਹੈ ਕਿ ਬਈ ਸ਼ਾਇਦ ਚੋਰੀ ਅਲਾਊਡ ਹੋਏਗੀ ਇੱਥੇ, ਨੋਬਡੀ ਵਾਚਿੰਗ ਅਸ, ਲੈਟ ਅਸ ਡੂ। ਹਾਂਜੀ, ਸੋ ਇਸ ਕਰਕੇ ਉਹ ਵੀ ਬੜੀ ਦੇਖਣ ਵਾਲੀ ਚੀਜ਼ ਹੈ। ਉਹਦਾ ਕੇਸ ਵੀ ਮੈਂ ਰੈਫਰੈਂਸ ਦਿੱਤਾ ਹੋਇਆ ਆਪਣੇ ਵੀਡੀਓ 'ਤੇ, ਉਹ ਤੁਸੀਂ ਜ਼ਰੂਰ ਦੇਖ ਸਕਦੇ ਹੋ। ਲੇਕਿਨ ਉਹ ਇੱਕ ਜ਼ਿਆਦਾ ਆਈ ਡੋਂਟ ਵਾਂਟ ਟੂ ਕ੍ਰਿਟੀਸਾਈਜ਼ ਸਰੀ, ਪਰ ਉੱਥੇ ਜ਼ਿਆਦਾ ਹੈ ਕਿ ਜਿੱਥੇ ਕੰਜੈਸ਼ਨ ਹੈ, ਜਿੱਥੇ ਭੀੜ ਭਾੜ ਜ਼ਿਆਦਾ ਹੈ, ਟੈਂਸ਼ਨ ਜ਼ਿਆਦਾ ਹੈ, ਡਰੱਗਸ ਜ਼ਿਆਦਾ ਹੈ, ਉੱਥੇ ਲੋਕ ਗੱਡੀਆਂ ਤੇਜ਼ ਚਲਾ ਕੇ ਇੱਕ ਦੂਜੇ ਨੂੰ ਕੰਪੀਟੀਸ਼ਨ ਕਰਕੇ ਸਟ੍ਰੈਸ ਜ਼ਿਆਦਾ ਹੈ, ਤੋ ਸ਼ਾਇਦ ਕ੍ਰਾਈਮ ਦਾ ਏਰੀਆ ਜ਼ਿਆਦਾ। ਵਿਚ ਆਈ ਕੈਨੋਟ ਕਨਫਰਮ, ਲੋਟ ਆਫ ਪੀਪਲ ਵਿਲ ਸੇ ਕਿ ਵੀ ਤੁਸੀਂ ਸਰੀ ਨੂੰ ਕ੍ਰਿਟੀਸਾਈਜ਼ ਨਾ ਕਰੋ, ਹਰ ਜਗ੍ਹਾ ਹੋ ਸਕਦੀ ਪ੍ਰੋਬਲਮ। ਇਹ ਸਾਰਾ ਟੋਰਾਂਟੋ ਏਰੀਆ 'ਚ ਵੀ ਹੈ ਇਸ ਤਰ੍ਹਾਂ ਦੀ ਪ੍ਰੋਬਲਮ, ਪਰ ਇਟ ਕੈਨ ਹੈਪਨ ਪ੍ਰੀਟੀ ਮੱਚ ਐਨੀਵੇਅਰ। ਪਰ ਜਿਨ੍ਹਾਂ ਨੇ ਪੀ ਆਰ ਬਣਨਾ ਹੈ, ਦੇ ਕੈਨੋਟ ਅਫੋਰਡ ਟੂ ਡੂ ਦਿਸ ਕ੍ਰਾਈਮ, ਆਈ ਮੀਨ ਐਬਸੋਲੂਟਲੀ ਨਾਟ। ਸੋ ਲੱਗਦੀ ਹੈ ਛੋਟੀ ਚੀਜ਼, ਪਰ ਯੂ ਨੋ ਇਟਸ ਅ ਬਿਗ ਕੰਸੀਕਵੈਂਸਿਸ ਆਰ ਵੈਰੀ ਬਿਗ, ਚੀਜ਼ ਛੋਟੀ ਜਿਹੀ ਲੱਗਦੀ ਹੈ ਪਰ ਇਹਦੇ ਰਿਜ਼ਲਟਸ ਜਿਹੜੇ ਨੇ ਬਹੁਤ ਮਾੜੇ ਨੇ। ਸਰ ਜੀ, ਇਹ ਤੇ ਹਰ ਇੱਕ ਕੰਟਰੀ ਹੋ ਸਕਦਾ। ਤੁਸੀਂ ਇਹ ਦੇਖ ਲਓ ਕਿ ਜਿਹੜੇ ਦੁਬਈ, ਸਾਊਦੀ ਜਿਹੜੇ ਚੋਰੀ ਕਰਦੇ, ਉੱਥੇ ਕੀ ਕਰਦੇ ਆ? ਉੱਥੇ ਤਾਂ ਹਰ ਹੱਥ ਕੱਢ ਦਿੰਦੇ ਮੇਰੇ ਖਿਆਲ, ਸੇਮ ਯਾ, ਇਟਸ ਸੇਮ ਐਵਰੀਵੇਅਰ। ਪਰ ਉੱਥੇ ਕਿਸੇ ਦੀ ਹਿੰਮਤ ਨਹੀਂ ਕਿ ਚੋਰੀ ਕਰ ਲਏ, ਇੱਥੇ ਆ ਕੇ ਚੋਰੀ ਜ਼ਰੂਰ ਕਰਨੀ ਉਹਨਾਂ ਨੇ। ਬਾਕੀ ਇਹ ਸਾਨੂੰ ਆ ਲੀਨੀਅੰਸੀ ਆਫ ਦੈਟ ਕੰਟਰੀ, ਆ ਕਹਿ ਲਓ ਵੀ, ਅੱਜ ਮੈਂ ਸੁਣ ਰਿਹਾ ਸੀ ਇਟ ਵਾਸ ਲਾਈਕ ਕਿ ਜ਼ਿਆਦਾ ਲੀਨੀਅੰਸੀ ਦਾ ਵੀ ਜਿੱਥੇ ਜਿਹੜੇ ਫਾਇਦਾ ਚੱਕਦੇ ਨੇ ਲੋਕ, ਬਟ ਉਹਨਾਂ ਦੇ ਕੰਸੀਕੁਐਂਸਿਸ ਵੀ ਦੇਖ ਹੀ ਰਹੇ ਹਾਂ ਆਪਾਂ ਵੀ, ਬਹੁਤ ਜ਼ਿਆਦਾ ਮਾੜੇ ਹੋ ਰਹੇ ਨੇ। ਮੈਨੂੰ ਵਕਾਲਤ ਨੀ ਪਤਾ ਮੈਨੂੰ ਕਿਸ ਚੀਜ਼ ਦੀ, ਦਿਸ ਇਜ਼ ਆਲਸੋ ਲਾਈਕ ਨੋ ਰੀਜ਼ਨ। ਠੀਕ ਹੈ ਜੀ, ਹਰਮਿੰਦਰ ਸਿੰਘ, ਥੈਂਕ ਯੂ ਵੈਰੀ ਮਚ, ਥੈਂਕ ਯੂ ਵੈਰੀ ਮਚ ਫਾਰ ਆਸਕਿੰਗ ਦਿਸ ਕੁਐਸਚਨ, ਆਈ ਹੋਪ ਟੂ ਸੀ ਯੂ ਸੂਨ ਅਗੇਨ, ਟੇਕ ਕੇਅਰ। ਯਾ, ਓਕੇ, ਥੈਂਕ ਯੂ।